लो जी आप स्टार्ट करके दिखाने थोड़ा गड्डी हुने का जो लाउड सिस्टम है ना थोड़ा वो भी दिखावा आवाज डराउंदी हैगी। लो जी हुण आपां जी वैगन ते आ जाइए, ये भी थोनू इधर आपां एग्जॉस्ट जिहड़ा इधर दी दिखावांगे थोनू। बाई स्टार्ट करूगा हुण गड्डी नूं, देखियो ये फिर मस्टैंग जी टी कहते हैं। हाँ जी, वी एट इंजन हों जी, यदा ठीक है जी, टू डोर आ जाती है, फोर सीटर है जी, ये फोर सीटर है। हाँ जी हाँ जी, जो बंदा बहना ना विच एक ऐसी फीलिंग आउंदी है कि एक मतलब भी टैंक च बह गए। हां जी हां जी, ब्रो दा मतलब जन्नत ही है पूरी। हाँ जी हाँ जी, ये तो फिर बनिया ही ओदे लई है ना। सही गल है जी, गोरियां दियां जिवें नाइट पार्टी लई बनाईयां होईयां ने। हाँ जी हाँ जी, दोस्तों स्वागत करदे आं अज इस ब्लॉग दे विच। ते बहुत मित्रां दी डिमांड सी भाई जी कोई ऐसियां कार आपां नूं दिखाईयां जाण कि जिहड़ी असीं रेंटल ते लै सकीए, ठीक है जी, क्योंकि हुण चल गया सर्दियां दा सीजन ते हुण मित्रां दे ब्याह भी होणे ने, बहुत दोस्त मित्र बाहरों भी आउणे ने, बहुत वधिया काम आगा। हर एक तरीके की कार मिल जाती भाई, जिवें सैल्फ ड्राइविंग वास्ते हुंदा भी कारां मिल जांदियां ने। हाँ जी हाँ जी, वीरे वह भी सैल्फ ड्राइविंग कारां हैगियां, फॉर्च्यूनर एंडेवर वगैरह साडे कोल। ओह दिंदे हो? ओह सारे मॉडल हैगे आ, जाने के नवा मॉडल भी आ, पुराना मॉडल भी आ। ठीक, मतलब नॉर्मल ऑटोमेटिक ने सारियां। हां ओके ठीक है जी, वो सेल्फ ड्राइवर, सेल्फ ड्राइवर ये थोड़ा ड्राइवर जो ये विद ड्राइवर कार आ सारी, ये ब्याह लई है मतलब। ठीक है जी, ये गलियां ब्याह लई हो देने हैं, मोस्टली तो ब्याह लई लोकी हायर करदे आ जी। ओके जी, है ना, वो उदा मतलब के महीने लई, दो महीने लई, 15 दिन लई दे देने। ओके जी, मान लो जिवें भाई जी जिवें हुण ना अपना पंजाब च मित्रां नूं क्रेज भी बहुत है जिवें सोंग वगैरह दा, ओहदे विच हाँ जी हाँ जी, ओहदे लई भी दे देने आ जी, पर प्रेफरेंस साडी पहला ब्याह दी बुकिंग नहीं हुंदी आ जी। ठीक है जी, मतलब के कार साडी फ्री होवे तां शूट लई भी असीं दे देने आ जी। ओके जी, ओहदी डेट ते डिपेंड करदा हुण। ठीक है जी हाँ जी, ठीक है भाई जी, किसी ने सोंग वगैरह लई ओहदे लई भी हो जू, ऐसी गल नहीं, बट डेट दे हिसाब नाल हुंदा गा। भाई जी आपां पहली कार दी गलबात करिए, पहला आपां मस्टैंग ही दिखा दईए ना। हाँ जी हाँ जी हाँ जी, लो जी दोस्तों आ गई मस्टैंग, ठीक है जी, अपने लिए भाई गलबात करिए जिवें मॉडल वगैरह की, देखो हुण तुहानूं वध पता है। हाँ जी, क्योंकि असीं सेल परचेज दा सीगा, नॉर्मल कार आ जिवें आपां बजटड हुंदियां ने, ਇਹ ਕਾਰ ਦੀ ਗੱਲਬਾਤ ਕਰੀਏ, ਕੀ ਡਿਟੇਲ ਹੈ ਇਹਦੀ ਕਾਰ ਦੀ? ਇਹ ਵੀਰੇ ਮਸਟੈਂਗ ਜੀ ਟੀ ਕਹਿੰਦੇ ਆ ਇਹਨੂੰ। ਹਾਂਜੀ, ਵੀ 8 ਇੰਜਨ ਹੁੰਦਾ ਜੀ ਇਹਦਾ। ਠੀਕ ਹੈ ਜੀ, ਟੂ ਡੋਰ ਆ ਜਾਂਦੀ ਆ, ਫੋਰ ਸੀਟਰ ਹੈ ਜੀ ਇਹ। ਫੋਰ ਸੀਟਰ ਹੈ ਜੀ। ਹਾਂਜੀ ਹਾਂਜੀ, ਇਹ ਮਤਲਬ ਕਿ ਆਪਾਂ ਸੈਲਫ ਡਰਾਈਵ ਲਈ ਇੱਦਾਂ ਦੇ ਦਿੰਦੇ ਹਾਂ, ਜਿੱਦਾਂ ਮਾਰਨਿੰਗ ਟਾਈਮ ਸਵੇਰੇ ਮੁੰਡਾ ਸੀਰਾ ਲੱਗਿਆ ਹੁੰਦਾ ਉਦੋਂ ਸਾਡਾ ਬੰਦਾ ਡਰਾਈਵ ਕਰਦਾ। ਓਕੇ ਜੀ, ਵਾਪਸੀ ਤੇ ਮੁੰਡਾ ਕੁੜੀ ਦੋਨੋਂ ਡਰਾਈਵ ਕਰਕੇ, ਮੁੰਡਾ ਡਰਾਈਵ ਕਰਕੇ ਦੋਨੋਂ ਬ੍ਰਾਈਡ ਗਰੂਮ ਆ ਸਕਦੇ ਆ। ਠੀਕ ਹੈ ਜੀ ਹਾਂਜੀ ਹਾਂਜੀ, ਓਕੇ ਭਰਾ, ਲਓ ਜੀ ਫੋਰ ਸੀਟਰ ਹੈ, ਠੀਕ ਹੈ ਜੀ ਇਹ, ਤੇ ਇੱਕ ਵਾਰ ਦਿਖਾ ਦਈਏ ਆਪਾਂ ਅੰਦਰੋਂ। ਗੁਰਪ੍ਰੀਤ ਨੂੰ ਕਹਿਣਾ ਇਹ ਫਰੇਮਲੈਸ ਹੈ ਜੀ। ਹਾਂਜੀ ਓਕੇ, ਲਓ ਜੀ ਫਰੇਮਲੈਸ ਆ, ਪਹਿਲੀ ਗੱਲ ਤਾਂ ਡੋਰ ਦੇਖ ਰਿਹਾ ਆਪਾਂ, ਡੋਰ ਹੀ ਬੜਾ ਵੱਡਾ ਕਾਰ ਦਾ, ਤੇ ਇਹ 5.0 ਹੈ ਜੀ, 5000 ਸੀਸੀ ਦਾ ਇੰਜਨ। ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ, ਲੈ ਜੀ ਦੇਖ ਰਿਹਾ ਆਪਾਂ, ਠੀਕ ਹੈ ਜੀ, ਕੰਡੀਸ਼ਨ ਕਾਰ ਦੀ ਏ ਟੂ ਜ਼ੈਡ ਬਈ, ਇਹ ਮਾਡਲ ਜਿਵੇਂ ਮਾਡਲ ਦੀ ਗੱਲ, ਕਿੰਨਾ ਕੁ ਮਾਡਲ ਕਾਰ ਇਹ? ਮਾਡਲ ਇਹਦਾ ਲੇਟੈਸਟ ਮਾਡਲ ਆ ਜੀ, ਹੁਣ ਨਵਾਂ ਹੀ ਆ। ਅੱਛਾ, ਨਵੇਂ ਵਾਲਾ ਮਾਡਲ ਹੈ ਜੀ। ਹਾਂਜੀ ਹਾਂਜੀ ਠੀਕ ਹੈ ਜੀ, ਲਓ ਜੀ ਦੇਖ ਰਿਹਾ ਆਪਾਂ, ਤੇ 4 ਸੀਟਰ ਹੈ ਇਹ ਕਾਰ ਆਪਣੇ ਲਵੇ। ਇੱਕ ਵਾਰ ਗੁਰਪ੍ਰੀਤ ਨੇ ਕਹਿਣਾ ਵਾਕ ਅਰਾਊਂਡ ਦੇ ਦੂਗਾ ਕਾਰ ਦਾ, ਤੇ ਦੇਖ ਰਿਹਾ ਆਪਾਂ, ਠੀਕ ਹੈ ਜੀ, ਪੂਰੀ ਵਧੀਆ ਕੰਡੀਸ਼ਨ ਆ, ਬਾਕੀ ਐਗਜ਼ੌਸਟ ਵਗੈਰਾ ਇਹਦੇ ਲੱਗੇ ਆ ਜੀ, ਸਾਊਂਡ ਬਹੁਤ ਸੋਹਣੀ ਆ ਜੀ, ਸਾਊਂਡ ਵੀ ਆਪਾਂ ਬਾਅਦ ਚੋਂ ਸਟਾਰਟ ਬਾਅਦ ਚੋਂ ਐਂਡ ਦੇ ਕਰਕੇ ਦਿਖਾ ਦਾਂਗੇ, ਉਹਨਾਂ ਨੂੰ ਦਿਖਾ ਦੇਵਾਂਗੇ। ਲਓ ਜੀ ਤੁਹਾਨੂੰ ਸਟਾਰਟ ਵਗੈਰਾ ਵੀ ਕਰਕੇ ਦਿਖਾਵਾਂ, ਠੀਕ ਹੈ ਜੀ, ਬਹੁਤ ਵਧੀਆ ਕਾਰ ਹੈਗੀ ਇਹ ਵੀ, ਤੇ ਇਹ ਲੈ ਸਕਦੇ ਹੋ। ਤੇ ਜਿਹੜਾ ਭਾਈ ਜੀ ਹੁਣ ਜਿਵੇਂ ਹੁਣ ਰੈਂਟ ਦੀ ਮਾੜੀ ਮੋਟੀ ਜੀ ਗੱਲਬਾਤ ਕਰੀਏ, ਕੀ ਹਿਸਾਬ ਨਾਲ ਹੁੰਦਾ ਉਹ ਕਿਵੇਂ? ਰੈਂਟ ਵੀਰ ਜੀ ਡਿਪੈਂਡ ਕਰਦਾ ਗਾ ਨਾ, ਚੱਲਣ ਦੇ ਅਕੋਰਡਿੰਗ ਹੁੰਦਾ ਗਾ ਵੀ ਕਿੱਥੋਂ ਕਿੱਥੇ ਤੱਕ ਗੱਡੀ ਜਾਣੀ ਆ। ਹਾਂਜੀ ਹਾਂ, ਤੇ ਬਾਕੀ ਡੇਟ ਤੇ ਵੀ ਥੋੜਾ ਜਿਹਾ ਹੋ ਜਾਂਦਾ ਉੱਪਰ ਥੱਲੇ ਰੈਂਟ ਵੀ, ਕੁਛ ਕੁ ਡੇਟਾਂ ਜਿਵੇਂ ਜ਼ਿਆਦਾ ਬਿਜ਼ੀ ਹੁੰਦੀਆਂ ਨੇ ਸੰਡੇ ਆ, ਠੀਕ ਹੈ ਜੀ, ਉਹਦਾ ਰੇਟ ਥੋੜਾ ਜਿਹਾ ਵੱਧ ਹੁੰਦਾ, ਥੋੜਾ ਜਿਹਾ ਹੀ ਮਤਲਬ ਕਿ ਜ਼ਿਆਦਾ ਨਹੀਂ ਫਰਕ ਪੈਂਦਾ, ਬਾਕੀ ਹਨਾ ਹਰੇਕ ਰੂਟ ਦੇ ਅਕੋਰਡਿੰਗ ਰੈਂਟ ਹੁੰਦਾ। ਓਕੇ ਜੀ ਓਕੇ,
ਠੀਕ ਮੰਨ ਲਓ ਜਿਵੇਂ ਕਈ ਵਾਰ ਬੀਜੀ ਡੇਟ ਘੱਟ ਹੁੰਦੀ ਹੈਗੀ ਉਸ ਘੱਟ ਹਾਂਜੀ ਹਾਂਜੀ ਉਵੇਂ ਉਵੇਂ ਪ੍ਰਾਈਸ ਘੱਟ ਵੀ ਜਾਂਦੀ ਹੈ ਠੀਕ ਹੈ ਜੀ ਇੱਕ ਅੰਦਾਜ਼ਨ ਜਿਵੇਂ ਗੱਲਬਾਤ ਕਰ ਲਈ ਵੀਰੇ 100 ਕਿਲੋਮੀਟਰ ਦਾ ਕਿੰਨਾ ਅੰਦਾਜ਼ਨ ਵੀਰ ਜੀ ਇਹਦਾ 70,000 ਨੇੜੇ ਤੇੜੇ ਹੋਊਗਾ 70,000 65,000 ਠੀਕ ਹੈ ਜੀ ਹਨਾ ਉਹ ਡਿਪੈਂਡ ਕਰਦਾ ਇੰਨੇ ਕਿ ਦਾ ਬਾਕੀ ਡੇਟ ਦੇ ਅਕੋਰਡਿੰਗ ਤੁਹਾਨੂੰ ਦੱਸਿਆ 5-7,000 ਦਾ ਡੇਟ ਦਾ ਫਰਕ ਪੈ ਜਾਂਦਾ ਓਕੇ ਜੀ ਲੋ ਜੀ ਉਸ ਤੋਂ ਬਾਅਦ ਆ ਗਈ ਇਹ ਫੋਰਚੂਨਰ ਆਈ ਹੈ ਜੀ ਹਾਂਜੀ ਇਹ ਸੈਲਫ ਡਰਾਈਵਨ ਹੈ ਜੀ ਸੈਲਫ ਡਰਾਈਵ ਹਾਂ ਇਹ ਸਿਗਮਾ 4 ਹੈ ਜੀ ਹਾਂਜੀ ਹਾਂਜੀ ਲੋ ਜੀ ਦੋਸਤੋ ਇੱਕ ਆ ਸੈਲਫ ਡਰਾਈਵ ਵਾਸਤੇ ਮਤਲਬ ਜੇ ਕਿਸੇ ਨੇ ਸੈਲਫ ਡਰਾਈਵ ਵਾਸਤੇ ਲੈਣੀ ਹੋਵੇ ਤੇ ਹੁਣ ਭਾਈ ਜੀ ਸੈਲਫ ਡਰਾਈਵ ਦਾ ਤਾਂ ਰੇਟ ਦੱਸੀ ਦੋਗੇ ਤੁਸੀਂ ਨਾ ਹਾਂਜੀ ਹਾਂਜੀ ਸੈਲਫ ਡਰਾਈਵਨ ਦਾ ਵੀ ਰੇਟ ਦਾ ਥੋੜਾ ਜਿਹਾ ਉਹ ਵੀ ਡੇਟਾਂ ਦਾ ਹਿਸਾਬ ਨਾਲ ਥੋੜਾ ਜਿਹਾ ਫਰਕ ਪੈ ਜਾਂਦਾ ਜੀ ਜਿਵੇਂ ਦਸੰਬਰ ਤੋਂ ਪਹਿਲਾਂ ਵਾਲੀਆਂ ਜਿਹੜੇ ਮਹੀਨੇ ਆ ਜੀ ਹਾਂਜੀ ਹਾਂ ਇਹ ਦੇ ਦਿੰਨੇ ਆ ਜੀ ਆਪਾਂ 8,000 ਹਨਾ ਇਹਦਾ ਪਰ ਡੇ ਦਾ ਪਰ ਡੇ ਹਾਂਜੀ ਠੀਕ ਹੈ ਬਾਕੀ ਇਹਦਾ ਹੈਗਾ ਜੀ ਅੱਗੇ ਜਨਵਰੀ ਦੇ ਵਿੱਚ ਬਾਕੀ ਮੌਕੇ ਦਾ ਜੀ ਰੇਟ ਦਾ ਨਾ ਕਈ ਵਾਰ ਕਾਰ ਸਾਡੇ ਕੋਲ ਮੰਨ ਲਓ ਫ੍ਰੀ ਆ ਹਾਂਜੀ ਹਾਂ ਕਈ ਵਾਰੀ ਫ੍ਰੀ ਆ ਤਾਂ ਮਤਲਬ ਕਿ ਉਹ ਹਿਸਾਬ ਦਾ ਮਾੜਾ ਮੋਟਾ ਉੱਪਰ ਥੱਲੇ ਕਰਕੇ ਵੀ ਦੇ ਦੇਈਦਾ ਜਿਵੇਂ ਹੁਣ ਵੀਰੇ ਹੁਣ 8,000 ਪਰ ਡੇ ਕਿਹਾ ਤੁਹਾਨੂੰ ਹਾਂਜੀ ਮੰਨ ਲਓ ਸਾਨੂੰ ਵੀ 2 ਮਹੀਨੇ ਵਾਸਤੇ ਜਾਂ ਮਹੀਨੇ ਵਾਸਤੇ ਚਾਹੀਦੀ ਹੈਗੀ ਜੀ ਜੀ ਉਹਦਾ ਤਾਂ ਆਊਗਾ ਥੱਲੇ ਰੇਟ ਹੀ ਉਹ ਭਾਜੀ ਫਿਰ ਆਪਾਂ ਦੇਖ ਲਈਦਾ ਪੂਰੇ ਅਮਾਊਂਟ ਚੋਂ ਕਰ ਦਈਦਾ ਤੁਹਾਨੂੰ ਦੱਸਿਆ ਵੀ ਇਹ ਵੀ ਚੱਲਣ ਦੇ ਅਕੋਰਡਿੰਗ ਆ ਜਿਵੇਂ 15 ਦਿਨ ਗੱਡੀ ਲੈਣੀ ਆ ਜੀ ਇਹ ਰੇਟ ਆ ਜੇ ਜ਼ਿਆਦਾ ਟਾਈਮ ਮਹੀਨਾ ਰੱਖਣੀ ਆ ਤਾਂ ਰੇਟ ਥੋੜਾ ਜਿਹਾ ਘੱਟ ਘੱਟ ਜਾਂਦਾ ਪਰ ਡੇ ਦਾ ਓਕੇ ਜੀ ਤੇ ਜੇ 2 ਮਹੀਨੇ ਆ 3 ਮਹੀਨੇ ਆ ਫਿਰ ਹੋਰ ਰੇਟ ਘੱਟ ਜਾਂਦਾ ਓਕੇ ਜੀ ਹਾਂਜੀ ਤੇ ਬਾਕੀ ਇੰਸ਼ੋਰੈਂਸ ਵਗੈਰਾ ਇਹ ਆਪਾਂ ਜਾਨੀ 2-4 ਦਿਨਾਂ ਲਈ ਨਹੀਂ ਦਿੰਦੇ ਹੈਗੇ ਕਿਉਂਕਿ ਪੇਪਰ ਵਰਕ ਹੀ ਇੰਨਾ ਪੇਪਰ ਵਰਕ ਕਰਨਾ ਹੁੰਦਾ ਕਾਗਜ਼ ਕਾਲੇ ਕਿੰਨੇ ਹੋ ਜਾਂਦੇ ਹਨਾ 2-4 ਦਿਨਾਂ ਲਈ ਨਹੀਂ ਦਿੰਦੇ ਮਤਲਬ ਕਿ ਬਾਈ ਸਾਨੂੰ ਜ਼ਿਆਦਾ ਫੋਨ ਇਹ ਆਉਂਦੇ ਆ ਵੀ ਅਸੀਂ 1 ਦਿਨ ਜਾਣਾ 2 ਦਿਨ ਸ਼ਿਮਲੇ ਜਾਣਾ ਹਨਾ ਉਹਦੇ ਲਈ ਨਹੀਂ ਆਪਾਂ ਗੱਡੀ ਦਿੰਦੇ ਇਹ ਆਪਾਂ ਜ਼ਿਆਦਾਤਰ ਤੇ ਘੱਟੋ ਘੱਟ ਜਾਨੀ ਕਿ ਹਫਤਾ 10 ਦਿਨ ਗੱਡੀ ਦਿੰਨੇ ਆ ਜੀ ਠੀਕ ਹੈ ਵੀਰੇ ਇਹ ਐਨਆਰਆਈ ਵੀਰਾਂ ਲਈ ਉਹ ਤਾਂ ਹੀ ਉਹਨਾਂ ਲਈ ਤੁਸੀਂ ਉਹ ਕਰਿਆ ਹੋਇਆ ਜੀ ਸੋਚ ਇਹ ਸਪੈਸ਼ਲ ਜਿਵੇਂ ਉਹ ਇਹ ਵੀ ਹੁਣ ਚਲੋ ਗੱਲ ਆਏ ਗਈ ਵੀ ਇਹ ਐਨਆਰਆਈ ਵੀਰਾਂ ਵਾਸਤੇ ਆ ਸਪੈਸ਼ਲ ਜਾਂ ਉਹ ਲੋਕਲ ਵੀਰ ਜੀ ਲੋਕਲ ਵੀ ਦੇ ਦਿੰਨੇ ਆ ਪਰ ਲੋਕਲ ਵੀਰ ਮੰਗਦੇ ਹੁੰਦੇ ਆ 1 ਜਾਂ 2 ਦਿਨ ਲਈ 1-2 ਦਿਨ ਲਈ ਸਾਨੂੰ ਵੀਰੇ ਫਾਇਦਾ ਨਹੀਂ ਹੁੰਦਾ 1-2 ਦਿਨ ਲਈ ਦੇਣ ਦਾ ਕਿਉਂਕਿ ਪੇਪਰ ਵੀ ਐਗਰੀਮੈਂਟ ਵੀ ਕਰਨਾ ਸਿਕਿਉਰਿਟੀ ਵੀ ਲੈਣੀ ਹਨਾ ਕਿੰਨੀਆਂ ਫਾਰਮੈਲਟੀਆਂ ਕਰਨੀਆਂ ਪੈਂਦੀਆਂ ਇੱਥੋਂ ਲੋਕਲ ਬੰਦੇ ਦੀ ਗਵਾਹੀ ਵੀ ਪਾਉਣੀ ਐਨਆਰਆਈ ਵੀਰ ਤਾਂ ਹੀ ਉਹ ਕਰਦੇ ਉਹਨਾਂ ਨੇ ਮਹੀਨਾ ਜਾਂ 15 ਦਿਨ 2 ਮਹੀਨੇ ਜਿੰਨਾ ਟਾਈਮ ਵੀ ਰਹਿਣਾ ਹਾਂਜੀ ਹਾਂ ਉਹਨਾਂ ਟਾਈਮ ਵੀਰੇ ਫਿਰ ਉਹ ਆਪਦੀ ਗੱਡੀ ਖਰੀਦਣ ਨਾਲ ਉਹ ਰੈਂਟ ਤੇ ਲੈ ਲੈਂਦੇ ਆ ਠੀਕ ਆ ਬਾਈ ਜੀ ਲੋ ਜੀ ਇਹ ਵੀ ਬਹੁਤ ਵਧੀਆ ਲੋ ਜੀ ਉਸ ਤੋਂ ਬਾਅਦ ਆ ਗਈ ਠੀਕ ਹੈ ਜੀ ਜੀ ਵੈਗਨ ਇਹਦੀ ਵੀ ਗੱਲਬਾਤ ਕਰੀਏ ਕੀ ਰਿਟੇਲ ਹੈ ਵੀਰੇ ਕਾਰ ਦੀ ਇਹ ਜੀ ਵੈਗਨ ਆ ਜੀ G63 ਮਾਡਲ ਹੈ ਜੀ ਠੀਕ ਹੈ ਜੀ ਤੇ ਇਹ ਸਾਡੇ ਕੋਲੇ 3 ਹੈਗੀਆਂ ਜੀ ਵੈਗਨ ਓਕੇ ਜੀ ਹਾਂਜੀ ਇਹਦੇ ਵਿੱਚ ਥੋੜਾ ਥੋੜਾ ਜਿਹਾ ਫਰਕ ਹੈਗਾ ਜਿਵੇਂ ਕਲਰ ਦਾ ਫਰਕ ਆ ਉਹ ਦੋਨਾਂ ਨਾਲ ਇਹਦਾ ਥੋੜਾ ਜਿਹਾ ਆ ਗਿਆ ਪਰਲ ਵਾਈਟ ਜਿਹਾ ਆ ਗਿਆ ਪਿਓਰ ਵਾਈਟ ਆ ਠੀਕ ਹੈ ਜੀ ਹਾਂਜੀ ਐਗਜ਼ੌਸਟ ਇਹਨਾਂ ਦੇ ਵੀ ਤਿੰਨਾਂ ਦੇ ਲੱਗੇ ਹੋਏ ਆ ਜੀ ਓਕੇ ਹਾਂਜੀ ਇਹਨਾਂ ਦੀ ਸਾਊਂਡ ਬਹੁਤ ਸੋਹਣੀ ਆ ਠੀਕ ਹੈ ਜੀ ਇਹ ਸਭ ਤੋਂ ਜਾਨੀ ਕਿ ਟ੍ਰੈਂਡਿੰਗ 'ਚ ਆ ਜੀ ਅੱਜ ਦੇ ਟਾਈਮ 'ਚ ਇਹ ਟ੍ਰੈਂਡਿੰਗ 'ਚ ਆ ਜੀ ਠੀਕ ਹੈ ਜੀ ਲੋ ਜੀ ਦੇਖ ਰਿਹਾ ਠੀਕ ਹੈ ਜੀ ਇਹ ਵੀ ਆਪਾਂ ਤੁਹਾਨੂੰ ਇੱਕ ਵਾਰ ਅੰਦਰੋਂ ਦਿਖਾਉਂਦੇ ਆਂਗੇ ਕਾਰ ਲੋ ਜੀ ਜੀ ਵੈਗਨ ਇੱਕ ਐਸਾ ਬ੍ਰਾਂਡ ਹੁਣ ਬਣ ਚੁੱਕਿਆ ਵੀ ਮਤਲਬ ਵੀ ਅੱਜ ਕੱਲ ਕੱਲੇ ਕੱਲੇ ਦੀ ਜ਼ਬਾਨ ਤੇ ਆਇਆ ਆਪਾਂ ਇੰਸਟਾਗ੍ਰਾਮ ਆਇਆ ਕਰਕੇ ਗਾਣੇ ਕਰਕੇ ਜੀ ਵੈਗਨ ਦਾ ਜ਼ਿਆਦਾ ਹੋ ਗਿਆ ਜੀ ਲੋ ਜੀ ਦੇਖ ਰਹੇ ਬਾਈ ਜੀ ਠੀਕ ਹੈ ਜੀ ਘੈਂਟ ਕਾਰ ਆ ਪੂਰੀ ਤੇ ਇਹ ਬਲੈਕ ਸ਼ੀਸ਼ੇ ਦੀ ਆਉਂਦੀ ਆ ਬਾਈ ਜੀ ਨਹੀਂ ਵੀਰੇ ਕੁਛ ਕਾਰਾਂ ਜਿਵੇਂ ਆਈਆਂ ਨਾ ਕੰਪਨੀ ਵੱਲੋਂ ਟਿੰਟਡ ਬਲੈਕ ਆਉਂਦਾ ਇਹ ਫਿਲਮ ਨਹੀਂ ਹੁੰਦੀ ਅੱਛਾ ਜੀ ਇਹ ਟਿੰਟਡ ਗਲਾਸ ਹੁੰਦਾਗਾ ਕੁਛ ਕੰਪਨੀਆਂ ਜਿਵੇਂ ਜੀ ਵੈਗਨ ਆਪਾਂ ਜਦੋਂ ਕਸਟਮਾਈਜ਼ ਕਰ ਲੈਂਦੇ ਆ ਵੀ ਤੁਹਾਨੂੰ ਸ਼ੀਸ਼ੇ ਪੂਰੇ ਬਲੈਕ ਨਹੀਂ ਹੁੰਦੇ ਥੋੜੇ ਜਿਹੇ ਉਹ ਕਰ ਦਿੰਦੇ ਆ ਠੀਕ ਹੈ ਜੀ ਜਿੰਨੇ ਕ ਆਪਾਂ ਅਲਾਓ ਹੈਗੇ ਆ ਜੀ ਠੀਕ ਹੈ ਜੀ ਇਹ ਕੰਪਨੀ ਫਿੱਟਡ ਹੀ ਆਉਂਦੇ ਆ ਜੀ ਠੀਕ ਲੋ ਜੀ ਦੋਸਤੋ ਬੈਕ ਸਾਈਡ ਤੋਂ ਵੀ ਦੇਖ ਰਹੇ ਆਪਾਂ ਠੀਕ ਹੈ ਜੀ AMG ਵਾਹ ਜੀ ਵਾਹ ਗੱਡੀ ਹੈਗੀ ਆ ਪੂਰੀ ਘੈਂਟ ਤੇ ਆਵਾਜ਼ ਇਹਦੀ ਵੀ ਪੂਰੀ ਦਿਲ ਖਿੱਚ ਰਹੀ ਹੈ ਹਾਂਜੀ ਹਾਂਜੀ ਆਵਾਜ਼ ਦੇ ਕਰਕੇ ਇੰਜਨ ਇਹਨਾਂ ਦੀ ਉਹੀ ਪਰਫਾਰਮੈਂਸ ਹੀ ਕਰਕੇ ਉਹ ਚੀਜ਼ ਕਰਕੇ ਜ਼ਿਆਦਾ ਠੀਕ ਹੈ ਜੀ ਲੋ ਜੀ ਆ ਗਈ ਇਸ ਤੋਂ ਬਾਅਦ ਇੱਕ ਹੋਰ ਅਗੇਨ ਇੱਕ ਬਾਈ ਜੀ ਆਪਾਂ ਜਿਵੇਂ ਹੁਣ ਬਾਈ ਸਿੱਧੂ ਮੈਂ ਇਹਦਾ ਗੱਲ ਕਰਦਾ V8 ਆ V6 ਨਹੀਂ ਸੱਚ V8 ਆ ਸੱਚ V8 ਆ ਹਾਂਜੀ ਠੀਕ ਹੈ ਜੀ ਜਿਵੇਂ ਹੁਣ ਮੈਂ ਇਹਦਾ ਬਾਈ ਸਿੱਧੂ ਗੱਲ ਕਰਦਾ ਇਹਦੀ ਗੱਲ ਕਰਦਾ ਸੀਗਾ ਕਿ ਇਹਦੀ ਗੱਲ ਕਰਦਾ ਸੀ ਸੋ ਸੇਮ ਆ ਮੇਰੇ ਦੋਨੋਂ ਸੇਮ ਉਹ ਹਾਂ ਇਹਦੀ ਉਹ ਗੱਲ ਕਰਦਾ ਸੀਗਾ ਦੋਨੇ ਇੱਕੋ ਹੀ ਮਾਡਲ ਆ ਠੀਕ ਹੈ ਜੀ ਉਹ ਕਿ G63 ਨਹੀਂ ਕਹਿੰਦਾ ਹੁੰਦਾ G63 ਹਾਂਜੀ ਉਹ ਦੋਨੇ ਇਹ ਮਾਡਲ G63 ਹੀ ਆ ਵੀਰੇ G63 ਬੁੱਕੇ ਰੋਡ ਤੇ ਕਦੇ ਨਾਮ ਠਾਣੇ ਹੁੰਦਾ ਕਦੇ ਬਿੱਲ ਬੋਰਡ ਤੇ G63 ਬੁੱਕੇ ਰੋਡ ਤੇ ਹੈ ਹਾਂ ਜੀ ਹਾਂ ਕਦੇ ਨਾਮ ਥਾਣੇ ਕਦੇ ਹੁੰਦਾ ਬਿੱਲ ਬੋਰਡ ਤੇ ਲੋ ਜੀ ਕਾਗੀ ਪੂਰੇ ਪਿਓਰ ਮਿਲਕੀ ਕਲਰ ਕਹਿੰਦੀ ਆਪਾਂ ਚਿੱਟੇ ਰੰਗ ਦੀ ਕਾਰ ਹੈ ਵੀ ਇਹ ਤੁਸੀਂ ਦੋਨੇ ਬਾਈ ਜਿਵੇਂ ਹੁਣ ਬਾਈ ਜੀ ਉਹ ਮਾਡਲ ਦਾ ਡਿਫਰੈਂਸ ਹੈਗਾ ਕੁਛ ਨਾ ਕੁਛ ਮਾਡਲ ਨਹੀਂ ਨਹੀਂ ਸੇਮ ਆ ਵੀਰੇ ਸੇਮ ਕੋਈ ਮਾਡਲ ਦਾ ਡਿਫਰੈਂਸ ਨਹੀਂ ਹੈਗਾ ਬਿਲਕੁਲ ਸਭ ਕੁਝ ਸੇਮ ਆ ਕਲਰ ਦਾ ਫਰਕ ਆ ਥੋੜਾ ਜਿਹਾ ਕਲਰ ਦਾ ਠੀਕ ਹੈ ਕੁਝ ਚੀਜ਼ਾਂ ਦਾ ਜਿਵੇਂ ਉਹ ਲਾਈਟਾਂ ਨੇ ਹਨਾ ਇਹਦੀਆਂ ਹਾਂਜੀ ਹਾਂ ਉਹ ਕੁਝ ਕੁ ਚੀਜ਼ਾਂ ਥੋੜੀਆਂ ਥੋੜੀਆਂ ਛੋਟੀ ਛੋਟੀ ਚੀਜ਼ਾਂ ਦਾ ਫਰਕ ਸ਼ੇਪ ਵਾਈਜ਼ ਓਕੇ ਸਾਰੀਆਂ ਹਾਂਜੀ ਹਾਂਜੀ ਸ਼ੇਪ ਵਾਈਜ਼ ਸੇਮ ਆ ਜੀ ਓਕੇ ਤੇ ਇਹਦਾ ਵੀ ਮਤਲਬ ਵੀ ਜਿਹੜਾ ਰੈਂਟ ਲਊਗਾ ਮੌਕੇ ਤੇ ਹੋਊਗਾ ਹਾਂਜੀ ਇਹਦਾ ਵੀ ਮੌਕੇ ਤੇ ਲੋ ਜੀ ਇੱਕ ਵਾਰ ਇਹ ਵੀ ਤੁਹਾਨੂੰ ਆਪਾਂ ਅੰਦਰੋਂ ਦਿਖਾ ਦਈਏ ਅੰਦਰ ਹੋਈ
ਮਤਲਬ ਵੀ ਟੈਂਕ ਚ ਬਹਿ ਗਏ ਹਾਂ ਜੀ ਹਾਂ ਜੀ ਇਹਦਾ ਠੀਕ ਹੈ ਜੀ ਇਹਨਾਂ ਦੀ ਪਿਕਅਪ ਬਹੁਤ ਜ਼ਿਆਦਾ ਹੁੰਦੀ ਹੈ ਨਾ ਠੀਕ ਹੈ ਜੀ ਇਹਦੇ ਐਗਜ਼ੌਸਟ ਇੱਧਰ ਦੀ ਨੇ ਹਾਂਜੀ ਹਾਂ ਜੀ ਲੋ ਜੀ ਇਹਦੇ ਐਗਜ਼ੌਸਟ ਇੱਧਰ ਦੀ ਨੇ ਨੀਚੋਂ ਦੀ ਲੋ ਜੀ ਤੇ ਉਸ ਤੋਂ ਬਾਅਦ ਰੇਂਜ ਰੋਵਰ ਵੀ ਆ ਗਿਆ ਆਪਣੇ ਲਵੇ ਹਾਂ ਜੀ ਹਾਂ ਜੀ ਗੁਰਪ੍ਰੀਤ ਨੂੰ ਕਹਿੰਦੇ ਆਊਗਾ ਇੱਧਰ ਨੂੰ ਰੇਂਜ ਰੋਵਰ ਚਾੜੀ ਹਿੱਕਾਂ ਦੇ ਉੱਪਰ ਰੇਂਜ ਰੋਵਰ ਚਾੜੀਏ ਜਿਹੜੀਆਂ ਕਾਰਾਂ ਜੀ ਗਾਣਿਆਂ 'ਚ ਨੇ ਨਾ ਹਾਂਜੀ ਹਾਂ ਉਹੀ ਕਾਰਾਂ ਨੇ ਉਹੀ ਲੋਕੀ ਮੰਗਦੇ ਆ ਕੇ ਵੀ ਸਾਨੂੰ ਆਹ ਰੇਂਜ ਰੋਵਰ ਦਿਓ ਆ ਵੀ ਗਾਣਿਆਂ ਕਰਕੇ ਹੀ ਗੱਡੀ ਜ਼ਿਆਦਾ ਟ੍ਰੈਂਡ 'ਚ ਆਈ ਆ ਜੀ ਵੈਗਨ ਵੀ ਲਾ ਲਓ ਮਸਟੈਂਗ ਵੀ ਇਹ ਸਾਰੇ ਉਹੀ ਕਾਰਾਂ ਜੈਗੂਰ ਆਈ ਸੀ ਜੈਗੂਰ ਬਹੁਤ ਗਾਣਿਆਂ 'ਚ ਆਈ ਸੀ ਜੈਗੂਰ ਵੀ ਹੈਗੀ ਆਪਣੇ ਕੋਲੇ ਠੀਕ ਹੈ ਜੀ ਹਾਂਜੀ ਲਓ ਜੀ ਦੇਖ ਰਹੇ ਆਪਾਂ ਠੀਕ ਹੈ ਜੀ ਇਹ ਰੇਂਜ ਰੋਵਰ ਹੈਗੀ ਇਹ ਬਾਈ ਹੋਰਾਂ ਲਵੇ ਠੀਕ ਹੈ ਤੁਸੀਂ ਇਹ ਵੀ ਮਤਲਬ ਵੀ ਜਿਹੜਾ ਮਿੱਤਰ ਕਹਿ ਰਿਹਾ ਬਾਈ ਜੀ ਹੁਣ ਆਪਣਾ ਵਿਆਹ ਨੇੜੇ ਤੇੜੇ ਲੱਗਾ ਹੈ ਠੀਕ ਹੈ ਜੀ 6 ਦੀ ਇਹਦੀ ਬੁੱਕ ਕਰ ਲਓ ਕਿਉਂਕਿ ਇਹਦਾ ਆਪਣੇ ਕੋਲੇ ਵੀਰੇ ਨਵਾਂ ਮਾਡਲ ਵੀ ਹੈਗਾ ਜੀ ਅੱਛਾ ਜੀ ਇਹਦਾ ਜਮਾਂ ਲੇਟੈਸਟ ਮਾਡਲ ਆ ਨਵਾਂ ਉਹ ਵੀ ਹੈਗਾ ਇਹ ਪਹਿਲਾ ਮਾਡਲ ਆਉਂਦਾ ਸੀ ਆਹ ਸ਼ੇਪ ਬਹੁਤ ਚੱਲਦੀ ਸੀ ਜਾਨੀ ਠੀਕ ਹੈ ਜੀ ਪਰ ਇਹਦਾ ਲੇਟੈਸਟ ਮਾਡਲ ਆ ਜਿਹੜਾ ਉਹ ਨਵਾਂ ਨਵੀਂ ਸ਼ੇਪ ਵਾਲਾ ਉਹ ਵੀ ਹੈਗਾ ਜੀ ਮਤਲਬ ਹਰ ਇੱਕ ਚੀਜ਼ ਅਵੇਲੇਬਲ ਆ ਆਪਣੇ ਕੋਲ ਹਾਂਜੀ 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 ਵੀਰੇ ਇਹ ਵੀ ਠੀਕ ਹੈ ਜੀ ਲਓ ਜੀ ਠੀਕ ਹੈ ਜੀ ਇਹ ਕਾਰ ਹੈਗੀ ਇੱਕ ਵਾਰ ਤੁਹਾਨੂੰ ਇਹ ਵੀ 15 ਦਿਖਾ ਦਈਏ ਬਸ ਫੋਨ ਕਰਕੇ ਬੁਕਿੰਗ ਕਰਵਾ ਲਓ ਜਿਹੜੇ ਵੀ ਮਿੱਤਰ ਨੂੰ ਚਾਹੀਦੀ ਹੈਗੀ ਵਿਆਹ ਕਰਵਾਉਣਾ ਜੀ ਨੇ ਛੇਤੀ ਛੇਤੀ ਠੀਕ ਹੈ ਜੀ ਤੇ ਜਿਨ੍ਹਾਂ ਨੂੰ ਸ਼ੌਂਕ ਆ ਮਤਲਬ ਵੀ ਅਸੀਂ ਵੀ ਲਗਜ਼ਰੀ ਕਾਰਾਂ ਹੀ ਮੈਰਿਜ ਦੇ ਵਿੱਚ ਲੈ ਕੇ ਜਾਣੀਆਂ ਨੇ ਇੱਕ ਵੀ ਜ਼ਿੰਦਗੀ ਦਾ ਸਵਾਦ ਲੈਣਾ ਜਿਹੜਾ ਇੱਕੋ ਇੱਕ ਦਿਨ ਵਾਸਤੇ ਨਾ ਹਾਂਜੀ ਹਾਂਜੀ ਲਓ ਜੀ ਠੀਕ ਹੈ ਜੀ ਇਹ ਕਾਰ ਹੈਗੀ ਤੇ ਉਸ ਤੋਂ ਬਾਅਦ ਜਿਹੜਾ ਲੰਬਾ ਜਹਾਜ਼ ਉਹਨੂੰ ਦੇਖ ਲਈ ਜੀ ਹਾਂਜੀ ਹਾਂਜੀ ਲਓ ਜੀ ਆ ਗਈ ਇਸ ਤੋਂ ਬਾਅਦ ਲਿਮੋ ਇਹ ਓਰੀਜਨਲ ਲਿਮੋ ਹੈ ਜੀ ਹਾਂਜੀ ਹਾਂਜੀ ਗੁਰਪ੍ਰੀਤ ਨੂੰ ਕਹਿਣਾ ਇੱਕ ਵਾਰ ਫਰੰਟ ਤੋਂ ਆ ਕੇ ਦਿਖਾਊਗਾ ਲਿਮੋ ਇਹ ਇਹ ਰਾਈਟ ਹੈਂਡ ਡਰਾਈਵ ਹੈ ਜੀ ਹਾਂਜੀ ਹਾਂਜੀ ਇਹ ਰਾਈਟ ਹੈਂਡ ਆ ਜੀ ਇਹ ਵੈਸੇ ਅਮਰੀਕਾ ਦੇ ਵਿੱਚ ਹੀ ਬਣਦੀਆਂ ਨੇ ਅੱਛਾ ਜੀ ਇਹ ਜਦੋਂ ਆਪਾਂ ਗੱਡੀ ਤਿਆਰ ਹੁੰਦੀ ਹੈ ਨਾ ਉਦੋਂ ਮਤਲਬ ਕਿ ਦੱਸਣਾ ਪੈਂਦਾ ਸਾਨੂੰ ਲੈਫਟ ਹੈਂਡ ਚਾਹੀਦੀ ਹੈ ਸਾਨੂੰ ਰਾਈਟ ਹੈਂਡ ਚਾਹੀਦੀ ਹੈ ਓਕੇ ਜੀ ਇਹ ਉਹਦੇ ਅਕੋਰਡਿੰਗ ਜਿਵੇਂ ਕੁਝ ਕੁ ਦੇਸ਼ ਰਾਈਟ ਹੈਂਡ ਆ ਤੇ ਕੁਝ ਲੈਫਟ ਹੈਂਡ ਆ ਜੀ ਉਹਦੇ ਹਿਸਾਬ ਨਾਲ ਫਿਰ ਗੱਡੀ ਬਣਾ ਦਿੰਦੇ ਆ ਜੀ ਠੀਕ ਹੈ ਵੀਰੇ ਲੋ ਜੀ ਇਹ ਰਾਈਟ ਇਹ ਇਹ ਓਰੀਜਨਲ ਹੀ ਓਰੀਜਨਲ ਹਾਂਜੀ ਓਰੀਜਨਲ ਰਾਈਟ ਹੈਂਡ ਹੀ ਆ ਜੀ ਉਦੋਂ ਕੰਮ ਜਦੋਂ ਤਿਆਰ ਹੁੰਦੀ ਹੈ ਉਦੋਂ ਹੀ ਰਾਈਟ ਹੈਂਡ ਠੀਕ ਹੈ ਵੀਰੇ ਲੋ ਜੀ ਇਹ ਕਾਰ ਇਹ ਤਾਂ ਵੀਰੇ ਫਿਰ ਮੱਲਾ ਤਾਂ ਕੱਲੀ ਚੱਲਦੀ ਰੋਡਾਂ ਦੀ ਹੋਊਗੀ ਨਾ ਇਹ ਮੱਲਾ ਕਿਤੇ ਨਹੀਂ ਵੀਰੇ ਚਲੀ ਜਾਂਦੀ ਆ ਮੋਸਟਲੀ ਜ਼ਿਆਦਾਤਰ ਜਿੱਥੇ ਮੱਲਾ ਲਓ ਕਿ 30 ਫੁੱਟ ਦੀ ਲੈਂਥ ਆਮ ਜਿਵੇਂ ਸਕੂਲ ਬੱਸ ਆ ਜਿੰਨੀ ਹਨਾ ਜਿੱਥੇ ਸਕੂਲ ਬੱਸ ਚਲੀ ਜਾਂਦੀ ਆਮ ਉੱਥੇ ਤੱਕ ਹੀ ਚਲੀ ਜਾਂਦੀ ਆ ਜੀ ਪਰ ਇਹ ਹੈ ਕਿ ਥੋੜਾ ਜਿਹਾ ਦੀ ਟੈਕਨੀਕ ਹੋਰ ਹੋ ਜਾਂਦੀ ਹੈ ਨਾ ਦੇਖ ਕੇ ਇਹਦਾ ਇਹਦੀ ਟਾਇਰਾਂ ਦੀ ਲੈਂਥ ਦੂਰ ਦੂਰ ਹੁੰਦੀ ਹੈ ਨਾ ਹਾਂਜੀ ਹਾਂ ਇਹ ਥੋੜਾ ਜਿਹਾ ਦੇਖ ਕੇ ਉਸ ਹਿਸਾਬ ਨਾਲ ਮੋੜਨੀ ਮਾਰਨੀ ਪੈਂਦੀ ਹੈ ਜੀ ਠੀਕ ਹੈ ਵੀਰੇ ਲੋ ਜੀ ਆਪਾਂ ਇੱਕ ਵਾਰ ਅੰਦਰੋਂ ਵੀ ਦਿਖਾ ਦਈਏ ਵੀਰੇ ਹਾਂਜੀ ਵੀਰੇ ਦਿਖਾ ਦਿੰਦੇ ਆ ਜੀ ਆਜੋ ਅੰਦਰ ਦਿਖਾਈਏ ਲੋ ਜੀ ਅੰਦਰੋਂ ਦੀ ਗੱਲਬਾਤ ਕਰੀਏ ਦੇਖੋ ਅੰਦਰੋਂ ਤਾਂ ਬਾਈ ਜੀ ਜਿਵੇਂ ਪੱਬ ਦੇ ਵਿੱਚ ਆ ਗਏ ਹੁਣ ਹਾਂਜੀ ਹਾਂਜੀ ਇਹ ਫਿਰ ਪਾਰਟੀ ਕਾਰ ਆ ਨਾ ਜੀ ਅੱਛਾ ਪਾਰਟੀ ਕਾਰ ਹੈ ਜੀ ਲੋ ਜੀ ਅੰਦਰੋਂ ਸਾਰਾ ਕੁਝ ਹੈਗਾ ਦੇਖਿਆ ਜਾਵੇ ਗਲਾਸ ਵਗੈਰਾ ਪੂਰੇ ਪਏ ਨੇ ਹਨਾ ਪੂਰੀ ਛੱਤ ਆਪਾਂ ਰੂਫ ਦੇਖ ਲਈਏ ਜਿਵੇਂ ਇਹ ਇਹ ਫੁੱਲ ਲਗਜ਼ਰੀ ਵਾਲੀ ਆਈਟਮ ਵਾਲੇ ਹੋ ਨਾ ਬਾਈ ਜੀ ਹਾਂਜੀ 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 ਦੇਖ ਐਲ ਈ ਡੀਆਂ ਵੀ ਬੜੀਆਂ ਲਾਈਆਂ ਨੇ ਬਾਈ ਸਿੱਧੂ ਦੇ ਗੀਤ ਜਿਹੜੇ ਵਿੱਚ ਚੱਲ ਰਹੇ ਨੇ ਇਸ ਟਾਈਮ ਅਤੇ ਇਹ ਵੀ ਪੂਰੀ ਘੈਂਟ ਆਈ ਅੰਦਰੋਂ ਇਹ 'ਚ ਬਾਈ ਜੀ ਹੁਣ ਜਿਵੇਂ ਗੱਲਬਾਤ ਕਰੀ ਕਿੰਨੇ ਕੁ ਬੰਦੇ ਬਹਿ ਜਾਂਦੇ ਨੇ ਇਹਦੇ ਵਿੱਚ ਜੀ ਇਹ 'ਚ ਜੀ 9 ਕੁ ਬੰਦੇ ਬੈਠ ਜਾਂਦੇ ਆ ਜੀ ਠੀਕ ਹੈ ਜੀ ਪਰ ਇੱਕ ਅੱਧਾ ਬੰਦਾ ਜਿਵੇਂ ਕਹਿ ਲਈ ਤਾਂ ਆਪਾਂ ਕਹੀਦਾ ਵੀ ਘੱਟ ਹੀ ਬੈਠੋ ਕੰਫਰਟੇਬਲ ਵਧੀਆ 8 ਬੰਦੇ ਬੈਠਦੇ ਆ ਜੀ ਓਕੇ ਜੀ ਲਓ ਜੀ ਅੰਦਰੋਂ ਤਾਂ ਮਤਲਬ ਜੰਨਤ ਹੀ ਹੈ ਪੂਰੀ ਹਾਂਜੀ ਹਾਂਜੀ ਵੀਰੇ ਇਹ ਤਾਂ ਫਿਰ ਬਣੀਆਂ ਹੀ ਉਹਦੇ ਲਈ ਹੈ ਨਾ ਸਹੀ ਗੱਲ ਹੈ ਜੀ ਗੋਰਿਆਂ ਦੀਆਂ ਜਿਵੇਂ ਨਾਈਟ ਪਾਰਟੀ ਲਈ ਬਣਾਈਆਂ ਹੋਈਆਂ ਨੇ ਉਵੇਂ ਬਾਰ ਬਣਿਆ ਹੁੰਦਾ ਸਾਰਾ ਹੋਰ ਲਓ ਜੀ ਪੂਰੀ ਵਧੀਆ ਇਹ ਵੀ ਅੰਦਰੋਂ ਠੀਕ ਹੈ ਜੀ ਤੁਸੀਂ ਇਹ ਵੀ ਬੁੱਕ ਕਰਾ ਸਕਦੇ ਹੋ ਪੂਰੀ ਘੈਂਟ ਆਈ ਅੰਦਰੋਂ ਅਤੇ ਬਾਈ ਨਾਲ ਗੱਲਬਾਤ ਕਰ ਦਿਆਂਗੇ ਅਤੇ ਇਹਦੇ ਲਾਊਡ ਵਗੈਰਾ ਜਿਹੜੇ ਹੋਣਗੇ ਠੀਕ ਹੈ ਜੀ ਇਹਨੂੰ ਹਾਂਜੀ ਲਾ ਕੇ ਦਿਖਾਉਣਾਂਗੇ ਆਪਾਂ ਲਓ ਜੀ ਆਪਾਂ ਸਟਾਰਟ ਕਰਕੇ ਦਿਖਾਉਣਾ ਤੁਹਾਨੂੰ ਗੱਡੀ ਹੁਣ ਇਹਦਾ ਜਿਹੜਾ ਲਾਊਡ ਸਿਸਟਮ ਆ ਤੁਹਾਨੂੰ ਉਹ ਵੀ ਦਿਖਾਵਾਂਗੇ ਆਵਾਜ਼ ਡਰਾਉਂਦੀ ਹੈਗੀ ਬੰਦੇ ਨੂੰ ਬਹੁਤ ਜ਼ਿਆਦਾ ਸੋਹਣੀ ਹੈਗੀ ਯਾਰ ਇਹੀ ਚੀਜ਼ਾਂ ਦੇ ਪੈਸੇ ਆਉਂਦੇ ਨੇ ਹੈ ਨਾ ਜੀ ਇਹ ਛੇਤੀ ਨਹੀਂ ਮਿਲਦੀਆਂ ਹੈਗੀਆਂ ਅਤੇ ਉਹਦੀ ਵੀ ਇੱਕ ਵਾਰ ਚੈੱਕ ਕਰਵਾ ਦਈਏ ਵੀਰੇ ਹਾਂਜੀ ਹਾਂਜੀ ਇੱਕ ਵਾਰ ਤੁਹਾਨੂੰ ਆਪਾਂ ਜੀ ਵੈਗਨ ਦੀ ਵੀ ਚੈੱਕ ਕਰਵਾ ਦਿੰਦੇ ਹਾਂਗੇ ਆ ਜਾਓ ਲਓ ਜੀ ਹੁਣ ਆਪਾਂ ਜੀ ਵੈਗਨ 'ਤੇ ਆ ਜਾਈਏ ਇਹ ਵੀ ਤੁਹਾਨੂੰ ਇੱਧਰ ਆਪਾਂ ਐਗਜ਼ੌਸਟ ਜਿਹੜਾ ਇੱਧਰ ਦੀ ਦਿਖਾਵਾਂਗੇ ਤੁਹਾਨੂੰ ਬਾਈ ਸਟਾਰਟ ਕਰੂਗਾ ਹੁਣ ਗੱਡੀ ਨੂੰ ਦੇਖਿਓ ਆਮ ਬਹੁਤ ਕੁਛ ਹਟ ਕੇ ਹੈਗਾ ਠੀਕ ਹੈ ਜੀ ਬਹੁਤ ਕੁਛ ਹਟ ਗਿਆ ਤਾਂ ਹੀ ਉਹ ਇਹ ਗੱਡੀਆਂ ਜਿਹੜੀਆਂ ਮਾਰਕੀਟ 'ਚ ਬਹੁਤ ਘੱਟ ਨੇ ਅਤੇ ਰੇਅਰ ਬੰਦਿਆਂ ਲਵੇ ਨੇ ਠੀਕ ਹੈ ਜੀ ਠੀਕ ਹੈ ਜੀ ਬਾਈ ਹੋਰਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਜੀ ਠੀਕ ਹੈ ਜੀ ਬਾਕੀ ਹੁਣ ਸੀਜ਼ਨ ਚੱਲ ਪਿਆ ਫਿਰ ਬਾਅਦ 'ਚੋਂ ਆਏ ਨਾ ਕਿਹੋ ਬਾਈ ਜੀ ਠੀਕ ਹੈ ਜੀ ਸਾਨੂੰ ਗੱਡੀ ਨਹੀਂ ਮਿਲ ਰਹੀ ਗੱਡੀ ਦਵਾਓ ਅਤੇ ਹੁਣ ਮੌਕਾ ਹੈਗਾ ਡੇਟ ਬੁੱਕ ਕਰਵਾ ਸਕਦੇ ਹੋ ਨਾ ਵੀਰੇ ਹਾਂਜੀ ਹਾਂਜੀ
एक बार भाई जी अपना एड्रैस जरूर दस दो। एड्रैस अपना भी जदों लुधियाने जाने आप इधरों मोगे कन्नी आने है ना, हाँ जी, बुला पर क्रॉस करके अगर बद्दोवाल छाउणी आउंदी आ, हाँ जी, उहदे ना आई टी बी पी का गेट हैगा राइट साइड आउंदा लुधियाने जांदियां नूं, ठीक है, उहदे बिल्कुल ऑपोजिट अपना जी। बाकी गूगल ते लोकेशन हैगी अपनी? हाँ जी, हाँ जी वीरे, गूगल ते है। लो जी, ठीक है, रॉयल लिमोज तुसीं भाई हरां दा मैप दे उपर सर्च करके आ सकदे, बाकी स्क्रीन दे उपर नंबर चल रहे ने, ठीक है जी। ओनली रेंटल कारां वास्ते तुसीं भाई हरां नूं कॉल कर सकते हो। बाकी अपना जी जलंधर भी ऑफिस है, जलंधर भी है, मोहाली भी, हाँ जलंधर मोहाली भी, हाँ जी, हाँ जी वीरे। ओके लो जी, जलंधर वाले भाई हो रही, ठीक है, जिन्होंने जलंधर वास्त चाहिए ने जां मोहाली चाहिए ने, कई बार उरे आने की लोड़ नहीं, कई बार डायरैक्ट आ जाते होंगे ने, तो भाई उन्होंने कॉन्टैक्ट करके तुसीं उत्थे ही विजिट कर सकते हो। तो बाकी मिलांगे आपां नैक्सट वीडियो जो होर दूजिया कारां भी हो भी तुहानूं दिखावांगे। चलिए फिर, ओके भाई, ठीक है भाई, थैंक यू वेरी मच, थैंक यू जी।